ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਬੂਟਾ ਖਾਨ ਬੂਟੀ ਗਿਆਨ ਤੋਂ ਅੱਜ ਫਿਰ ਤੁਹਾਡੇ ਲਈ ਇੱਕ ਨਵਾਂ ਘਰੇਲੂ ਨੁਸਖਾ ਲੈ ਕੇ ਆਇਆਂਗੇ ਤੇ ਬਹੁਤ ਹੀ ਅੱਛਾ ਤੇ ਵਧੀਆ ਰਿਜ਼ਲਟ ਹੈ ਜੀ ਇਹਦਾ। ਸਰਦੀਆਂ ਦਾ ਜਿਵੇਂ ਹੁਣ ਮੌਸਮ ਸ਼ੁਰੂ ਹੋ ਚੁੱਕਿਆ ਹੈਗਾ, ਜਿਨ੍ਹਾਂ ਨੂੰ ਰੇਸ਼ਾ ਜ਼ੁਕਾਮ ਛਿੱਕਾਂ ਲੱਗਦੀਆਂ ਨੇ, ਪਾਣੀ ਵਾਂਗੂ ਚੱਲਦਾ ਗਾ ਔਰ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ, ਨੱਕ ਵੀ ਜਲਨ ਹੋਣੀ ਸ਼ੁਰੂ ਹੋ ਜਾਂਦੀ ਆ ਨੱਕ ਦੇ ਵਿੱਚ, ਤੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਇੱਕ ਕਰਨਾ ਕੀ ਹੈ, ਤੁਹਾਨੇ ਮਰੂਏ ਦੇ 2 ਪੱਤੇ ਲੈਣੇ ਨੇ। ਮਰੂਆ ਜਿਹਦੀ ਆਪਾਂ ਆਮ ਚਟਨੀ ਬਣਾ ਕੇ ਖਾਂਦੇ ਆਂਗੇ, ਤੁਲਸੀ ਦੀ ਤਰ੍ਹਾਂ ਹੁੰਦਾ ਗਾ, ਬਹੁਤ ਵਧੀਆ ਸੁਗੰਧ ਆਉਂਦੀ ਉਹਦੇ ਵਿੱਚੋਂ। ਤੇ ਉਹਦੇ 2 ਪੱਤੇ ਲੈ ਕੇ ਚੂਸਣੇ ਸ਼ੁਰੂ ਕਰ ਦੇਣੇ ਨੇ। ਜਦੋਂ ਤੱਕ ਤੁਹਾਡੇ ਪੱਤੇ ਚੂਸਦੇ ਖਤਮ ਹੋਣਗੇ, ਉਦੋਂ ਪਹਿਲਾਂ ਤੁਸੀਂ ਠੀਕ ਹੋ ਜਾਓਗੇ। ਇੱਕ ਮੈਜਿਕ ਬੂਟੀ ਹੈ ਇਹ, ਬਹੁਤ ਅੱਛਾ ਚਮਤਕਾਰ ਹੈ ਇਸ ਬੂਟੀ ਦਾ। ਕੋਈ ਮੈਡੀਸਨ ਲੈਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਚੂਸਦੇ ਹੀ ਤੁਸੀਂ ਇਹ ਚੀਜ਼ ਤੋਂ ਰਾਹਤ ਪਾ ਲਓਗੇ ਔਰ ਬਹੁਤ ਵਧੀਆ ਠੀਕ ਹੋ ਜਾਓਗੇ। ਨੁਸਖਾ ਵਧੀਆ ਲੱਗਿਆ ਤਾਂ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ। ਮੈਂ ਤੁਹਾਡਾ ਆਪਣਾ ਵੈਦ ਬੂਟਾ ਖਾਨ, ਧੰਨਵਾਦ।